कोई रंग काला, कोई रंग पीला, कोई लाल गुलाबी, वो कहंदा है बुल्ले शाह रंग मुर्शिद वाला किसे किसे नू चढ़दा। लो जी, वाह जी आया नू तुहाडा अपना प्रोग्राम जिहड़ा सांझा पंजाब लै के खावर यूसुफ अमेरिका तो तुहाडी खिदमत विच हाजिर है। ते अज जी बड़िया बड़िया गल्लां होंगियां, बड़ी बड़ी हस्तियां साडे नाल मौजूद होंगियां। जी साडे जरूर नाल अज फरखंदा शाह साहब भी मौजूद ने, जिन्हां दे मुतलक है कि इन्हां दे वालिद साहब जिहड़े सन फिरोज जैतारण साहब, उन्होंने ने बहुत पंजाबी वास्ते खिदमत अंजाम दिती है। बाइबलां दे ते किस हर किस्म दी किताब, जिहड़ी रूहानी किताब होए, शायरी दी किताब होए, कोई भी होए, उहदे तर्जमे कीते, कि इत्थों तक कि उन्होंने डिक्शनरी तक जिहड़ियां ने उह लिखियां ने। उन्हां दा नाम सी फिरोज थर्ड साहब, वह भी साढ़े नाल होणगियां, नाल सानू अज ज्वाइन करनगे। मेरा मतलब ढोल दी थाप दे विच जनाब साढ़े जनरल एडमिरल जवेद इकबाल साहब, उन्हां दा थोड़ा टैक्निकल प्रॉब्लम आंदी पई है, लेकिन असी लैने आ ते असी स्वागत करने आ जी अपने फरखंदा जी दा। फरखंदा जी, अस्सलाम वालेकुम। वालेकुम सलाम, सलाम अलैकुम जी, सलाम अलैकुम लो जी, जी, असल गुरजीत साहब नूं भी लै के आईए जरा, ते ताकि गलबात जिहड़ी है असी उत्थों ही शुरू कर दईए। जरा जनरल साहब आणगे ते ला टोलिया ला ला डगा, जरा जनरल साहब आ रहे नहीं। जी अस्सलाम वालेकुम आदाब अर्ज जी, आदाब अर्ज जी, जनाब जी, मैं कह रहा था प्रोफेसर नूं मैं दसना दसा पिया कि कोई रंग दा काला, कोई रंग दा पीला, कोई लाल गुलाबी, ओ करदा है बुल्ले शाह रंग मुर्शिद वाला किसे किसे नूं चढ़दा है। तो गल असी करते सा पे कि मुर्शिद वाला जिहड़ा रंग चलिया चढ़िया दा ओ साडे एडमिरल जवेद इकबाल साहब नूं चढ़िया दा, ਇਹਨੇ ਸੱਚੇ ਆਸ਼ਕੇ ਰਸੂਲ ਜਿਹੜੇ ਨੇ, ਜਿਨ੍ਹਾਂ ਨੇ ਆਪਣੀ ਜੱਦੋਜਹਿਦ ਦੀ ਆਪਣੀ ਲਾਈਫ ਦਾ ਮਕਸਦ ਹੀ ਇਹੀ ਬਣਾਇਆ ਹੈ। ਕਿ ਗੱਲ ਤੇ ਅਸੀਂ ਪੰਜਾਬੀ ਚ ਕਰਨੇ ਪਿਆ, ਲੇਕਿਨ ਉਰਦੂ ਚ ਤੁਹਾਨੂੰ ਇੱਕ ਸ਼ੇਰ ਸੁਣਾ ਦੀ ਇਲਾਮਾ ਇਕਬਾਲ ਦਾ ਹੀ ਹੈ ਕਿ ਇਹਨਾਂ ਦਾ ਉਹ ਰਹਿਣ ਦਿਓ, ਉਹ ਪੰਜਾਬ ਦੇ ਉਹ ਦੇਖੋ ਉਹ ਬਾਲੇ ਦੀ, ਉਹ ਬਾਲੇ ਦੀ ਗੱਲ ਨਾ ਕਰੋ, ਆਈ ਨੋ ਰਹਿਣ ਦਿਓ, ਮੈਂ ਗੱਲ ਸਿਰਫ ਉਹ ਬਾਲੇ ਦੀ ਗੱਲ ਨਾ ਕਰੋ। आप कहंदा जे फरकंदा सुन रही है, बाला ते आप कहंदा जे, वो कहंदा है कि इकबाल बड़ा उपदेशक है, मन बातों में मोल लेता है, गुफ्तार का ये गाजी तो बना, किरदार का गाजी बन ना सका। झूठा आदमी सी तुहानू पता है, सारी दुनिया नू सैराब कर दी है। ये जेड़े जेड़े ओ जेड़े जेड़े जेड़ा गल सुना के जेड़ा जिदा बाबा बुले शाह दी गल कर रहे ने, कि जद तुसी जेड़े पीर गलत फड़ लो, ਤੇ ਜੇ ਤੁਸੀਂ ਨਾ ਲਓ ਮੁਹੰਮਦ ਦਾ ਤੇ ਪੀਰ ਫੜ ਲਓ ਲੰਡਨ ਤੇ ਅਮਰੀਕਾ, ਤੇ ਫਿਰ ਤੁਹਾਡਾ ਬਣਨਾ ਕੀ ਏ? ਕੁਝ ਵੀ ਨਹੀਂ। ਉਹੀ ਬਣਨਾ ਜੋ ਸਾਡਾ, ਉਹੀ ਸਾਡਾ ਬਣਨਾ ਜੋ ਸਾਡਾ ਬਣਿਆ। ਬਿਲਕੁਲ ਗੱਲ ਇਹ ਹੈ ਜੀ ਕਿ ਅੱਜ ਦੇਖੋ ਫਰਖੰਦਾ ਜੀ, ਅਸੀਂ ਸਾਰੇ ਅਸੀਂ ਤੁਸੀਂ ਤੇ ਮੈਂ ਤੇ ਇਸ ਵੇਲੇ ਖਾਵੜ ਸਾਹਿਬ ਪੰਜਾਬੀ ਬੋਲ ਰਹੇ ਹਾਂ, ਕਿ ਆਪਾਂ ਕਿੰਨੀ ਬਦਕਿਸਮਤੀ ਏ ਕਿ ਖੁਦ ਮੈਂ ਪੰਜਾਬ ਲਾਹੌਰ ਪਾਕਿਸਤਾਨ ਚ ਬੈਠਾ ਤੇ ਇੱਥੇ ਸਾਡੇ ਬੱਚੇ ਅੰਗਰੇਜ਼ੀ ਤੇ ਉਰਦੂ ਚ ਗੱਲਾਂ ਕਰਨ ਸਾਡੇ ਘਰਾਂ ਚ, ਤੇ ਉਹਨਾਂ ਨੂੰ ਪੰਜਾਬੀ ਨਸੀਬ ਨਾ ਹੋਵੇ ਜੀ। ਹਾਂ ਉਰਦੂ ਨਾ ਲਿਆ ਪਲੀਜ਼, ਉਰਦੂ ਤੇ ਮੰਮੀ ਤੇ ਡੈਡੀ। ਅੱਛਾ ਫਿਰ ਹੋਰ ਜੇ ਹੋਰ ਗੱਲ ਇੱਕ ਹੈ ਮੈਂ ਤੁਹਾਨੂੰ ਦੱਸਾਂ ਆਪਣਾ ਫਰਕੰਦਾ, ਕਿ ਜੇ ਅਸੀਂ ਆਪਣਾ ਅੰਗਰੇਜ਼ੀ ਚ ਗਾਲਾਂ ਕੱਢੀਏ ਨਾ ਤੇ ਅਸੀਂ ਬੜੇ ਸੋਫਿਸਟੀਕੇਟਡ ਨਜ਼ਰ ਆਉਂਦੇ ਹਾਂ। बड़े सोफिस्टिकेटेड हाय, देखा बेबी को कैसी अच्छी अंग्रेजी बोल रहा है, ते जे मैं हराम दा किसे नु कह दवा तो कहदे बड़ा देखो जी ये तो बड़ा बदतमीज आदमी है। राए, राए, राए। जे, जे अंग्रेजी च कहना बड़िया सोहनिया सोहनिया चूचिया काकिया
ਅੰਗਰੇਜ਼ੀ ਚ ਆਈ ਡੂ ਦਿਸ ਆਈ ਡੋ ਕੈਨ ਆਏ ਕਿੰਨਾ ਸਵੀਟੀ ਵਟ ਸਵੀਟੀ ਵਟ ਵਟ ਆਏ ਕਿੰਨੀ ਸੋਹਣੀ ਗੱਲ ਕੀਤੀ ਓ ਮਾਈ ਗਾਡ ਓ ਮਾਈ ਗਾਡ ਓ ਮੈਂ ਅਗਲੇ ਦਿਨੇ ਮਜ਼ਾਕੀਆ ਪ੍ਰੋਗਰਾਮ ਵੀ ਵੇਂਦੀ ਸਾਂ ਤੇ ਉਹ ਕਹਿੰਦਾ ਕਿ ਮੈਂ ਨਾ ਅਗਰ 46 ਸਾਲ ਦੀ ਔਰਤ ਨਾਲ ਜਾਵਾਂ ਹਾਂਜੀ ਤੇ ਉਸ ਕਹਿਣਾ ਮੇਰਾ ਜਿਹੜਾ ਘਰ ਦਾ ਛੱਤ ਉਹ ਹੀ ਠੀਕ ਕਰਾ ਦੇ ਹਾਂਜੀ ਤੇ ਅਗਰ ਮੈਂ 25 ਸਾਲ ਹਾਂਜੀ ਇਹ ਅੱਛਾ ਉਹ ਕਹਿੰਦਾ ਕੀਮਤ ਤਾਂ ਬਹੁਤ ਜ਼ਿਆਦਾ ਹੈ ਹਾਂਜੀ ਅਗਰ ਮੈਂ 25 ਸਾਲ ਦੇ ਨਾਲ ਜਾਵਾਂ ਤੇ ਉਹ ਕਹੇਗੀ ਆ ਵੇਖ ਮੇਰੇ ਜੁੱਤੇ ਜੁੱਤੀਆਂ ਕਿੰਨੀਆਂ ਚੰਗੀਆਂ ਨੇ ਤੇਰੇ ਪੈਸੇ ਨਾਲ ਲੈ ਕੇ ਕਿੰਨੀਆਂ ਸੋਹਣੀਆਂ ਉਹੀ ਗੱਲ ਹੈ ਗੱਲ ਇਹ ਹੈ ਬਲਗੰਦਾ ਕਿ ਉਹ ਜਿਹੜਾ ਸੀ ਨਾ ਜਿਹੜੀਆਂ ਮੁਹੱਬਤਾਂ ਔਰ ਜਿਹੜੀਆਂ ਆਪਣੀ ਬੋਲੀ ਚ ਆਉਂਦੀਆਂ ਤੇ ਜਿਹੜੇ ਮਿਹਣੇ ਤੇ ਆਪਣੇ ਬੋਲੀ ਚ ਮਾਰ ਕੇ ਮਜ਼ਾ ਆਉਂਦਾ ਤੇ ਜਿਹੜੀਆਂ ਗਾਲਾਂ ਬਜ਼ੁਰਗਾਂ ਦੀਆਂ ਵੀ ਸੁਣੀਆਂ ਤੇ ਆਪ ਵੀ ਜਿਹੜੀਆਂ ਕੱਢੀਆਂ ਆਪਣੀ ਬੋਲੀ ਚ ਜਿਹੜਾ ਮਜ਼ਾ ਦਿੰਦੀਆਂ ਨੇ ਉਹ ਨਾ ਜਿਹੜਾ ਹੈ ਉਹ ਨਾ ਅਮਰੀਕਾ ਬਰਤਾਨੀਆ ਦੀ ਆਈਸਕ੍ਰੀਮ ਦਿੰਦੀ ਹੈ ਤੇ ਨਾ ਪੈਰਿਸ ਦੀਆਂ ਵਿਸਕੀਆਂ ਤੇ ਪੈਰਿਸ ਦੀ ਰੈਡ ਐਂਡ ਵਾਈਟ ਵਾਈਨ ਤਲਵਾਰ ਨਾਮ ਰੱਖ ਲਿਆ ਕਾਜ਼ੀ ਉਹ ਮੱਕੇ ਮਦੀਨੇ ਘੁੰਮ ਤੇ ਆ ਨਾ ਰੱਖ ਲਿਆ ਹਾਜੀ ਉਹ ਬੁੱਲਿਆ ਹਾਜ਼ਰ ਕੀ ਕੀਤਾ ਜੇ ਤੂੰ ਰੱਬ ਨਾ ਕੀਤਾ ਰਾਜ਼ੀ ਗੱਲ ਤੇ ਜੀ ਉਹੀ ਹੋਣੀ ਹੈ ਉਹ ਕਹਿੰਦਾ ਜੇ ਰੱਬ ਮਿਲਦਾ ਜੇ ਰੱਬ ਮਿਲਦਾ ਜੰਗਲ ਵੇਲੇ ਮਿਲਦਾ ਗਾਵਾਂ ਬੱਚੀਆਂ ਤੇ ਜੇ ਰੱਬ ਮਿਲਦਾ ਪਾਣੀ ਵਿੱਚ ਮਿਲਦਾ ਡੱਡੂ ਮੱਛੀਆਂ ਮੱਛੀਆਂ ਉਹ ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ ਗੱਲ ਹੋਈ ਹੈ ਜੀ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਬਿਲਕੁਲ ਸਹੀ ਗੱਲ ਕੀਤੀ ਉਹ ਕਹਿੰਦਾ ਜੇ ਕਿ ਕੱਲ ਮੈਂ ਤੁਝੇ ਦੇਖਾ ਤਾਂ ਮੰਦਿਰ ਮੇ ਬੁੱਤੋਂ ਕੀ ਪੂਜਾ ਕਰਤੇ ਹੋਏ ਆਜ ਮਸਜਿਦ ਮੇ ਮੁਸਲਮਾਨ ਬਣੇ ਬੈਠੇ ਹੋ ਤੁਮ ਵੀ ਏਕ ਤਮਾਸ਼ਾ ਹੋ ਹਾਂਜੀ ਬਿਲਕੁਲ ਫਸਟ ਕਲਾਸ ਉਹ ਐਸੇ ਵਾਸਤੇ ਇਕਬਾਲ ਨੇ ਵੀ ਕਿਹਾ ਨਾ ਤੇਰੇ ਕਾਬੇ ਕੋ ਜਬੀਨ ਸੇ ਸਜਾਇਆ ਕਿਸ ਨੇ ਤੇਰੇ ਕੁਰਾਨ ਕੋ ਸੀਨੇ ਸੇ ਲਗਾਇਆ ਕਿਸ ਨੇ ਫਿਰ ਵੀ ਹਮ ਸੇ ਯੇ ਗਿਲਾ ਕੇ ਹਮ ਵਫਾਦਾਰ ਨਹੀਂ ਹਮ ਵਫਾਦਾਰ ਨਹੀਂ ਤੂੰ ਵੀ ਤੋ ਦਿਲਦਾਰ ਨਹੀਂ ਤੇ ਉਹਨੇ ਵੀ ਫਿਰ ਕੀ ਜਵਾਬ ਦਿੱਤਾ ਜੀ ਕੀ ਦਿੱਤਾ ਉਹਨੇ ਵੀ ਜਵਾਬ ਦਿੱਤਾ ਨਾ ਕਿ ਜਿਹੜੇ ਤੂੰ ਹੈ ਤੂੰ ਜਿਨ੍ਹਾਂ ਦੀ ਗੱਲ ਕਰਦਾ ਉਹ ਤੇਰੇ ਅਬਾਉਜਦਾਦ ਕੀ ਸੀ ਔਰ ਤੂੰ ਕੀ ਹੈ ਹਾਂ ਤੂੰ ਬਾਲਿਆ ਉਹ ਉਹਨਾਂ ਦੇ ਬਾਲਿਆ ਨੂੰ ਪੁੱਛਣਾ ਸੀ ਨਾ ਉਹ ਬਾਲਿਆ ਉਹ ਤੇਰੀਆਂ ਤੇ ਤਿੰਨ ਬੀਬੀਆਂ ਸੀ ਤੇ ਹੋਰ ਵੀ ਉਹ ਗੱਲ ਸੁਣ ਉਹ ਜਿਹੜੇ ਸੀ ਨਾ ਫਿਰ ਤਲਵਾਰ ਜਿਹੜਾ ਸਜਾਏ ਸੀ ਉਹ ਫਿਰ ਜਿਹੜੇ ਮੁੜ ਕੇ ਨਹੀਂ ਦੇਖਦੇ ਸੀ ਫਿਰ ਦਸ਼ਤ ਦਸ਼ਤ ਹੈ ਦਰਿਆ ਵੀ ਨਾ ਛੋੜੇ ਹਮਨੇ ਬਹਿਰੇ ਜ਼ੁਲਮਾਤ ਮੇ ਦੌੜਾ ਦੀਏ ਗੋੜੇ ਹਮਨੇ ਇੱਥੇ ਬੈਠ ਕੇ ਬਾਲੇ ਦੀਆਂ ਤੇ ਰੂਮੀ ਦੀਆਂ ਗੱਲਾਂ ਕਰਨੀਆਂ ਤੇ ਮੇਮਾਂ ਦੀਆਂ ਤੇ ਸਾਹਬਾਂ ਦੀਆਂ ਚੱਡੀਆਂ ਧੋਣੀਆਂ ਹਾਂ ਬਿਲਕੁਲ ਸਹੀ ਗੱਲ ਹੈ ਬਿਲਕੁਲ ਸਹੀ ਹੈ ਹਾਂਜੀ ਇਹ ਸਾਰੇ ਚੱਡੀਆਂ ਧੋ ਕੇ ਮੇਮਾਂ ਦੀਆਂ ਤੇ ਇੱਥੇ ਆ ਕੇ ਪਾਕਿਸਤਾਨ ਚ ਗਵਰਨਰ ਬਣ ਜਾਂਦੇ ਨੇ